उसको। सत श्रीकाल जी सारा स्वागत और सारा फेमस है पंजाब यूट्यूब चैनल पर। सो तुम सारे कैंट होवोगे तो अज तक मैं दसूंगा तुम सारे ने कमेंट करते कि डेली ब्लॉग करो डेली ब्लॉग करो जी। थोड़ी सारा की गल न मनिया तो थोड़ी गल तो अमल किया बट साढ़े ब्लॉग क्यों नहीं हूँ डेली आ पा रहे। असं बनाते डेली हाँ बट रीजन की है वो पिछले डेली नहीं आ रहे। हूँ तुम बस दो मिनट दो गड्डी गर्म होंगी पी आ माड़ी जी गड्डी गर्म हो जाए मैं तुम हूँ ही जाके दसदा। आ देखो वह सारा रीजन मैं आया खड़ा हूं टावर दे कोल। टावर को खड़ा होने का यह रीजन आ कि साढ़े पिंड आँदी नहीं पी रेंज तो ना सा चलता पाया वाईफाई घट्टो घट हो चुके दस दिन स्कूल दसा चल पसा आदियाँ पीछे सवेर सवेर का टाइम आ 8 बजन वाले बस मैं ब्लॉग अपलोड करके ट्राई मार के देखिए शायद टावर के कोल ही आके हो जाए नहीं तो सारी रात मैं लाई रखता ब्लॉग तो भी नहीं अपलोड होंगे हिसाब ला लो 8 दिन हो गए 10 दिन हो गए सॉरी वाईफाई बंद आ हूँ जिदन वाईफाई चलूंगा उदर तो थोड़ी सानू सौख होगी। हूँ मैं ट्राई मार के देखता गल बनती कि नहीं बनती टावर को आके भी मेहनत मेरी रंग लियाई शुक्र आ रब का भावें अद्धा घंटे अद्धा घंटा लगा घट्टो घट अपलोड होने बट हो तो गया ना कम से कम घर तो लगता होंगे घट्टो घट नहीं तो सारी रात लग जाती थी कई बार 6-7 घंटे लग जाने अपलोड होने बट हाँ फायदा हो गया टावर के कोल पहुंचने का काम अपना हो गया कंप्लीट बस हम थोड़ी जी प्रोसैसिंग बाकी है फिर आप अपलोड कर देना सॉरी पब्लिक कर देना ब्लॉग तो हूँ तुम मिलते हैं घर जाके फिर उन्होंने मिलवाद तो जैविका ना मिलवाने ठीक है। आह रीजन से हम पता लग गया ना सारे कद नहीं साडे ब्लॉग आते पे से डेली तो हूँ आप पूरी कोशिश करेंगे बस इंटरनेट साडा एक बार सैट हो जाए फिर आप नेरिया लिया देनी ब्लॉग्स दियाँ हम थोड़ा समान लैके शॉपिंग शॉपिंग कहता दुकानों थोड़ा समान लेना ही पिंडों खाने पीने वास्ते ब्रेकफास्ट वास्ते फिर मैं चलना घर में। चलो जी आप आ चुके हूँ घर चीजियाँ लैके तो एक चीजी लैके आया किटकैट चॉकलेट एक चीजी आ पंजा पंजा वाली चॉकलेट लैके आया एक चीजी लैके आया अमूल का बटर जो घर वाला शुद्ध बटर होंगे इदा गई जाए तो एक आह बन लैके आया तो एक चीजी लैके आया मटरी फिर उन्होंने फेवरेट ठीक है तो ताजे ताजे गर्म गर्म समोसे बड़े पापड़ वेलने पे गरम गरम ठंडे खाने का मजा नहीं होना पेट पूजा तो हो गई हूं घर के काम कर लिए सब तो पहले दुध उबाल लिए आटा गुन लिए दुध तो अपने रख दिता चुले के उत्ते बस हूं उबाल आ जाए इन्हों इधर आप गुनते आटा ते पानी अपन ले आंदा है। चलो जी आटा तो हो गया साडा गुण ते दुध नु उबाला भी आ गया डोलू विच पाई दे। मैं ना जैविका नु लेके लम्मा पिया ही सी अजे ते सोना आ गए फोना कहते पैप जे पे लोहे के काफी टाइम के वाईफाई जो फिट किया ना पुराना हूं तो फाइबर लवाया हुआ दूजा जरा पहला एयर फाइबर कहते हैं ना फोना ओद पाइप बेचने से पाइप काफी लंबा वह वजन कराने वास्ते चक्की लैके जाना पैना है हूँ चलना मैं मेरे को आ जा तू भी नाल ही एक मिनट का काम चल पाइप आप बेचता 550 का धुप्पे खेलती पई सी धुप्प लैके आई धुप्प बहुत ज्यादा तिखी निकली हुई अख साफ कर दे राजस्थानी भाषा ए मैडम ए मारो टेने ट्यून टी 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 काश मेरे सारी लैंग्वेज आंदी होन मतलब सारा कुछ बोलना आंदा होवे हिंदी पंजाबी राजस्थानी मराठी गुजराती मास्टरानी तमिल तेलुगु तमिल उर्दू बहुत भाषा आ गया ब्रो संस्कृत भी है ते मम्मी ने लै कुड़िया
ਸੱਚੀ ਨਲਾਇਕ ਹੁੰਦੀ ਸੀ ਨਕਲ ਮਾ ਕੇ ਮਾਸ ਹੁੰਦੀ ਸੀ ਹਾਂ ਪਾਸ ਕਰਿਆ ਕਰੋ ਮਜ਼ਾਕ ਕਰਦਾ ਤੁਸੀਂ ਤਾਂ ਖੋਦੇ ਨੇ ਮੈਨੂੰ ਨਕਲ ਪਾਸ ਹੁੰਦੇ ਮੈਂ ਬਹੁਤ ਸ਼ਾਹ ਜੈਬੂ ਤੁਸੀਂ ਪਾਪਾ ਵਾਂਗੂ ਸ਼ਾਹ ਨਿਕਲਣਾ ਓਕੇ ਓਕੇ ਮੰਮਾ ਮੂੰਹ ਇੰਟੈਲੀਜੈਂਟ ਸਮਾਰਟ ਕੁੜੀ ਕੀ ਸਮਾਰਟ ਕੁੜੀ ਮੇਰੇ ਕਾਕੇ ਦੀ ਹੋ ਗਈ ਅੱਖ ਸਾਫ ਹੈਲੋ ਕਰ ਦੋ ਹੈਲੋ ਗਾਇਸ ਚੈਨਲ ਸਬਸਕ੍ਰਾਈਬ ਕਰ ਲੋ ਚਲੋ ਠੀਕ ਆ ਫਿਰ ਪਰੌਂਠੇ ਬਣਾ ਲਿਓ ਮਾਂ ਨਾ ਇੰਨਾ ਪਿਆਰਾ ਮਾਂ ਨਾ ਦੇਖ ਕਿੰਨਾ ਪਿਆਰਾ ਆਲੂ ਦਾ ਮਿਕਸਚਰ ਆਪਾਂ ਤਿਆਰ ਕਰ ਲਿਆ ਪਿਆਜ ਵਗੈਰਾ ਮਿਰਚ ਵਗੈਰਾ ਤੇ ਆਟਾ ਤੇ ਆਪਾਂ ਹੁਣ ਪਕਾਉਂਦੇ ਆ ਪਰਾਂਠੇ ਆਲੂ ਵਾਲੇ ਆ ਜਾਓ ਸਾਰੇ ਜਣੇ ਕੇ ਖਾ ਲਓ ਲਓ ਜੀ ਗਰਮ ਗਰਮ ਪਰਾਂਠਾ ਬਣ ਕੇ ਹੋ ਗਿਆ ਤਿਆਰ ਸਾਡਾ ਸੈਮ ਨੂੰ ਦੇ ਕੇ ਆਈਏ ਤੇ ਖਿਲਾਈਏ ਪਰਾਂਠੇ ਵਗੈਰਾ ਖਾ ਕੇ ਸੈਮ ਵੀ ਸੌਂ ਗਏ ਤੇ ਸਾਡੀ ਜੈਵਿਕਾ ਵੀ ਸੌਂ ਗਈ ਇਹਨਾਂ ਨੂੰ ਪਤਾ ਨਹੀਂ 2 ਦਿਨ ਹੋ ਗਏ ਖਾ ਪੀ ਕੇ ਐਨ ਕੁੱਕੀ ਚੜ ਜਾਂਦੀ ਸੌਂ ਗਏ ਤੇ ਮੈਂ ਬਾਹਰ ਪਾਣੀ ਛੱਡਿਆ ਹੋਇਆ ਤੇ ਮੈਂ ਭਾਂਡੇ ਮਾਂਝ ਕੇ ਮਿਲਦੀ ਭਾਂਡੇ ਵਗੈਰਾ ਸਾਡੇ ਮਾਂਝ ਹੋ ਗਏ ਆ ਹੁਣ ਮੈਂ ਜੈਵਿਕਾ ਲੈਣਾ ਕੱਲ ਸੈਮ ਨੇ ਟੋਕਰੀਆਂ ਲਿਆਂਦੀਆਂ ਸੀ ਬੜੀਆਂ ਸੋਹਣੀਆਂ ਆ ਪਿਆਰੀਆਂ ਪਿਆਰੀਆਂ ਜਿਵੇਂ ਇੱਕ ਰੈਡ ਕਲਰ ਦੀ ਆ ਇੱਕ ਹੋਰ ਆ ਕਲਰ ਉਹਦੇ ਵਿੱਚ ਨਾ ਮੈਂ ਕੱਪੜੇ ਟਿਕਾ ਕੇ ਰੱਖ ਲਵਾਂ ਕਿਉਂਕਿ ਖਰਾਰਾ ਬਹੁਤ ਜ਼ਿਆਦਾ ਪਿਆ ਹੋਇਆ ਜੈਵਿਕਾ ਦੇ ਕੱਪੜਿਆਂ ਦੇ ਨਿੱਕੇ ਨਿੱਕੇ ਕੱਪੜੇ ਆ ਪਤਾ ਨਹੀਂ ਲੱਗਦਾ ਕਦੀ ਰਵਾਰੀ ਵਿੱਚ ਰੱਖ ਹੋ ਜਾਂਦੇ ਕਦੀ ਇੱਧਰ ਕਦੀ ਉੱਧਰ ਇਸ ਕਰਕੇ ਮੈਂ ਲਿਆਂਦੀਆਂ ਸੀ ਟੋਕਰੀਆਂ ਤੁਹਾਨੂੰ ਮੈਂ ਦਿਖਾਉਂਦੀ ਹਾਂ ਆਹ ਰਹੀ ਟੋਕਰੀ ਮੈਂ ਕਿਹਾ ਮੈਂ ਲੈ ਕੇ ਆਉਂਦੀ ਸੀ ਮੈਂ ਹੀ ਦਿਖਾ ਦਿੰਦਾ ਹਾਂ ਆ ਦੇਖੋ ਰੰਗ ਬਰੰਗੀ ਟੋਕਰੀ ਵੈਸੇ ਜੈਵਿਕ ਵੀ ਦੇਖ ਕੇ ਬੜੀ ਖੁਸ਼ ਹੁੰਦੀ ਸੀ ਕਿਉਂਕਿ ਰੰਗ ਬੜਾ ਉਹ ਨਾ ਉਹ ਕੋਈ ਕਹਿੰਦੇ ਅੱਖਾਂ 'ਚ ਪੈਣ ਵਾਲਾ ਗੂੜਾ ਜਿਹਾ ਰੰਗ ਆ ਔਰੇਂਜ ਕਲਰ ਅਤੇ ਸਕਾਈ ਬਲੂ ਕਲਰ ਇਹ ਮੈਂ ਕੱਲ੍ਹ ਲੈ ਕੇ ਆਇਆ ਸੀਗਾ ਪ੍ਰਾਈਜ਼ ਉੱਤੇ ਤੁਸੀਂ ਦੇਖੀ ਲਿਆਉਣਾ 450 ਹਾਂਜੀ 450 ਦੀਆਂ ਬੜੀਆਂ ਮਹਿੰਗੀਆਂ ਹੋਈਆਂ ਇੰਨੀ ਦੇ ਨਹੀਂ ਹੈਗੀਆਂ ਅੱਧ ਮੁੱਲ 'ਤੇ ਆਈਆਂ 450 ਦਾ ਅੱਧ ਹੋ ਗਿਆ 225 ਰੁਪਈਆ 225 225 450 ਮਤਲਬ ਦੋਨੇ 450 ਦੀਆਂ ਆਈਆਂ ਫਿਓਨਾ ਹੁਣੀ ਬੈਠੇ ਹੋਏ ਸੀ ਦੁੱਧ ਵੀ ਕੀ ਹੱਡੀ ਆ ਜੈਵਿਕਾ ਅਤੇ ਜੈਵਿਕਾ ਹੁਣ ਆਰਾਮ ਨਾਲ ਸੌਂ ਗਈ ਆ ਜੈਵਿਕਾ ਤਾਂ ਕਿਉਂਕਿ ਹੋ ਚੁੱਕਾ ਸੌਣ ਦਾ ਟਾਈਮ ਅਤੇ ਮੈਂ ਵੀ ਸੌਂ ਗਿਆ ਸੀ ਮੈਂ 4 ਟਾਈਮ ਸੌਂ ਗਿਆ ਅੱਜ ਅੱਗੇ ਤਾਂ ਨਹੀਂ ਇੰਨਾ ਸੌਂਦਾ ਹੁੰਦਾ ਪਤਾ ਨਹੀਂ ਕਿਉਂ ਮੈਨੂੰ ਦੁਪਹਿਰ ਨੂੰ ਨੀਂਦ ਹੀ ਬੜੀ ਆਈ ਕਿਉਂਕਿ ਮੈਂ ਅੱਜ ਸਵੇਰ ਦਾ ਸੁੱਤਾ ਉੱਠਿਆ ਸੀਗਾ ਅੱਜ ਮੈਂ ਆਪਣਾ ਪ੍ਰੋਮਿਸ ਕੀਤਾ ਹੋਇਆ ਸੀ ਕਿ ਮੈਂ ਰੂਮ ਦਾ ਸਾਰਾ ਸਾਫ਼ ਕਰੂੰਗਾ ਕਿਉਂਕਿ ਅੱਜ ਵੈਸੇ ਮੇਰਾ ਪ੍ਰੋਮਿਸ ਜਿੱਦਣ ਕੀਤਾ ਹੋਇਆ ਰੂਮ ਦਾ ਜ਼ਿਆਦਾ ਹੀ ਖਲਾਰਾ ਪਿਆ ਹੋਇਆ ਅੱਜ ਹੈ ਨਾ ਫਿਰ ਉਹਨਾਂ ਨੇ ਮੈਨੂੰ ਲੱਗਦਾ ਜੀ ਭਰ ਕੇ ਹੋਇਆ ਚੱਜ ਨਹੀਂ ਮਤਲਬ ਕੀ ਕਹਿੰਦੇ ਹੁੰਦੇ ਹੈ ਨਾ ਪੂਰਾ ਹੀ ਆਪਣਾ ਉਹ ਲਾਇਆ ਹੋਇਆ ਰੀਝ ਲਾਈ ਹੋਈ ਆ ਆਪਣੀ ਪੂਰੀ ਹੁਣ ਮੈਂ ਦਿਖਾ ਵੀ ਨਹੀਂ ਸਕਦਾ ਤੁਸੀਂ ਕਹਿਣਾ ਬਾਬਾ ਬਾਹਲਾ ਹੀ ਖਲਾਰਾ ਪਾਇਆ ਹੋਇਆ ਮੈਨੂੰ ਲੱਗਦਾ ਇਹ ਬਦਲਾ ਲੈਣ ਦਾ ਤਰੀਕਾ ਸੀ ਇੱਕ ਹੈ ਨਾ ਭਰਾਵਾ ਕੁੜੀਆਂ ਨੂੰ ਕੋਈ ਨਹੀਂ ਸਮਝ ਸਕਦਾ ਸਹੀ ਗੱਲ ਦੱਸਾਂ ਤੁਹਾਨੂੰ ਮੈਂ ਕੁੜੀ ਇੱਦਾਂ ਦੀ ਚੀਜ਼ ਹੈ ਇਹਨੂੰ ਕੋਈ ਸਮਝ ਨਹੀਂ ਸਕਦਾ ਇਹ ਪਤਾ ਨਹੀਂ ਕਿਹੜੇ ਵੇਲੇ ਕਿਹੜੀ ਚੀਜ਼ ਦਾ ਪਤਾ ਲੈ ਜਾਂਦੀ ਆ ਕਿਹੜੇ ਵੇਲੇ ਕਿਹੜੀ ਚੀਜ਼ ਦਾ ਟੌਂਟ ਮਾਰ ਦਿੰਦੀ ਆ ਬੰਦੇ ਨੂੰ ਸਮਝ ਨਹੀਂ ਲੱਗਦਾ ਕਿੱਦਾਂ ਹੱਸਣ ਲੱਗਿਆ ਨੀ ਮੇਰੀ ਸੋਹਣੀ ਮੋਹਣੀ ਆ ਨੀ ਮੇਰੀ ਗੁੱਲੀ ਜਈ ਤੂੰ ਨਿੱਕੂ ਨਿੱਕੂ ਆ ਨੀ ਮੇਰੀ ਗੁੱਲੀ ਕਿੱਦਾਂ ਖੇਡਣ ਲੱਗੇ ਆ ਨਿੱਕੂ ਆ ਇਦਾਂ ਬੜੀ ਖੁਸ਼ ਹੁੰਦੀ ਡਿੰਗ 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 ਇਦਾਂ ਬੜੀ ਖੁਸ਼ ਹੁੰਦੀ ਆ ਇਹ ਬਹੁਤ ਟਿੱਡੀ ਖਰਾਬ ਆ ਇਹ ਸਾਡੀ ਜੈਵਿਕਾ ਬਹੁਤ ਖਰਾਬ ਕੁੜੀ ਆ ਇਹਦੇ ਨਾਲ ਹੁਣ ਆਪਾਂ ਮੈਡੀਸਨ ਲਗਾ ਕੀ ਲਗਾ ਕੇ ਹਟੇ ਟਿਊਬ ਲਾ ਕੇ ਹਟੇ ਆ ਉਹਦੀ ਹਾਂ ਜਿਹੜੀ ਉਹ ਖਾਰਿਸ਼ ਵਾਸਤੇ ਆਪਾਂ ਲਿਆਂਦੀ ਨਾ ਦਵਾਈ ਉਹ ਲਾ ਕੇ ਹਟੇ ਆ ਤੇ ਮੈਂ ਵੀ ਲਾਉਣ ਲੱਗਾ ਸੀ ਮੰਮੀ ਤਾਂ ਹੀ ਕੀ ਕਹਿੰਦੇ ਹੁੰਦੇ ਆ ਮੈਂ ਕੈਪਰੀ 'ਚ ਪਾ ਕੇ ਬੈਠਾ ਹੋਇਆ ਦੁੱਧ ਦੁੱਧ ਦਾ ਟਾਈਮ ਹੋ ਗਿਆ ਦਾਈ ਨੂੰ ਆਪਾਂ ਖਾਤੀ ਆ ਮੈਂ ਤਾਂ ਇਹਨੂੰ 5 ਮਿੰਟ ਖਿਡਾਉਣ ਲੱਗਾ ਹੋਇਆ ਕਿਉਂਕਿ ਇਹਨੂੰ ਭੁੱਖ ਬਹੁਤ ਲੱਗੀ ਹੋਈ ਸੀ ਜੇ ਭੁੱਖ ਲੱਗੀ ਹੁੰਦੀ ਨਾ ਸਭ ਤੋਂ ਬੈਸਟ ਟਾਈਮ ਹੁੰਦਾ ਕਿ ਨਿਆਣੇ ਨੂੰ ਦਵਾਈ ਖਿਲਾ ਦਿਓ ਨਿਆਣਾ ਦਵਾ ਦਵਾ ਦਵਾਈ ਖਾਂਦਾ ਤੇ ਇੱਕ ਬੂੰਦ ਵੀ ਦਵਾਈ ਦੀ ਬਾਹਰ ਨਹੀਂ ਨਿਕਲਦੀ ਇਹ ਗਾਰੰਟੀ ਆ ਸਹੀ ਗੱਲ ਹੈ ਨਾ ਹਾਂਜੀ ਆਪਾਂ ਜੈਵਿਕਾ ਨਾ ਇੱਦਾਂ ਕਰੀਦਾ ਆ ਜਦੋਂ ਇਹਨੂੰ ਖਿਲਾਓ ਸਭ ਭੁੱਖਾ ਭਾਖਾ ਮਿਟ ਜਾਂਦੀਆਂ ਇੰਨੀ ਭੁੱਖ ਲੱਗੀ ਹੋਈ ਇਹਨੂੰ ਛੱਡ ਦਿਓ ਗੱਲਾਂ ਇਸ ਤਰ੍ਹਾਂ ਦੇ ਪਰ ਹੁਣ ਕਿ ਕੋਈ ਭੁੱਖ ਨਹੀਂ ਦੇਖਿਓ ਹੁਣ ਹੀ ਭੁੱਖ ਲੱਗਦੀ ਇੱਕ ਮਿੰਟ ਦੇਖਿਓ ਹਾਏ ਸੁਭੂ ਇਦਾਂ ਨਾ ਕਰੋ ਚਲੋ ਦੇ ਦੋ ਦੁੱਧ ਪਿਲਾ ਦਈਏ ਮੈਂ ਦੁੱਧ ਚਲੋ
आलू उबले पे मैं सब्जी बना लूंगा छड मैं रात का बेला सामने सैंडविच बना खाने बड़ी मुश्किल ना सलाई है हूँ मैनू भुख बहुत ज्यादा लगी हुई है मैं थोड़ा हौली तां बोलदा पिया कि ताकि उठा ना जावे चलो जल्दी जल्दी समान इकट्ठा करिए समान हजे चक के मैं लिया सी ते लाडो राणी फिर उठ गई आ फिर लापे कन मेरी पुत हूँ फिर उन्हें चक के बैठा इन्हें पता चज ना सलाना पैना मैं लगता मैं एक्चुअली भुख बड़ी लगी मैं सुक्का आलू ही खा गया देख की करे बंदा हूँ भुख लगी है न्याणे के नाल इदे करनी पैंदी है